बिस्मिल्लाहिर्रहमानिर्रहीम। आज चूँकि रमज़ान 2 दिन बाद शुरू होने वाला है, तो उस सिलसिले में मस्जिद के अंदर कुछ सफाइयों का माहौल नज़र आ रहा है, तो सर जी से पूछते हैं कि आज क्या प्रोग्राम बनाया है। जी सर जी, बिस्मिल्लाहिर्रहमानिर्रहीम। सही साहब, जब तुसा सवाल की कहना वो सारे वे के अगों इंशाल्लाह कल का दिन साढ़े को आवे। कल तो अगे ट्यूजडे तो रमज़ान मुबारक शुरू हो रहा है। प्रोग्राम ये सारे साथियों तुसी भी डॉक्टर साहब भी जो बाकी साथी ने इतने मस्जिद वो भी बच्चे बड़े शौक न लगे ने कि मस्जिद जिन्हें दीवारा ने अंदर दिन फिलहाल कमरे उन्होंने साफ करने के लिए कपड़े मार के ठीक है, और उसके पखे साफ करने खिड़कियाँ ने दरवाजे, क्योंकि जो प्रोग्राम है ना सा इंशाल्लाह इन खत्म करके ना सारा बाहर तक यानी बाहर सड़क तक सारी मस्जिद धो के दीवारा थलियों साफ करके नवे सिरे सारा फोम पा के सफा पा के नवी सी तकरीबन कोई 2.5 लाख दिन सफाइया ने आदियां ने नवी जी सा पैक पी सा ख्याल है कि अल्लाह के फजल करम का रमज़ान उल मुबारक के महीने उन्होंने असी इफ्तिताह करिए मस्जिद का। अच्छा सर जी, जो सफ़े हैं जो नए कारपेट्स हैं इनका अरेंजमेंट वो किन साहब ने किया है? असल सुना से सब गल ये कि काफ़ी साथी जड़े ने ना उन्होंने असं रिक्वेस्ट की कि ये एक सदका जारिया का काम है और अल्लाह का कार्य उन्होंने सजाने वास्ते, तो यह एक पार्टी ऐसी जी साडे बेगवाले गली राइया के उन्होंने रिहायश थी। अजकल समड़िया तो गए हैं, उन्होंने वालद मोहतरम का नाम से मोहम्मद अली मैं और उन्होंने बड़ी खुशकिस्मती है कि उन्होंने बहुत ज़्यादा टाइम जो है मेरे नाल गुजरा मेरे डेरे। अच्छा अच्छा, अब उन्होंने बेटा इजाज है जी, बहुत ताकतदार बहुत अच्छा बच्चा है। जेडे उन्होंने पता लगे तो उन्हें आख्या कि जिड़िया सफा जिन्हें दिन भी पी तकरीबन उन्होंने असर रेट लाया 2.5 लाख के लगभग 2,38,000 तकरीबन बन गया, यानी तकरीबन सारा पा ला के ना 2.5 लाख के लगभग से। उन्होंने कहा कि वो मेरे वालदैन जड़े ना उन्होंने इस साले सुहाव वास्ते सफाड़िया ने ना वो मैं पैसे भेजना वा कि वो पूरी मस्जिद जड़िया ने ना वो मैं ठीक है, और इंशाल्लाह परसों कल सोमवार मंगल में उन्होंने उन्होंने सफा के उत्ते इंशाल्लाह तरावी जड़िया ने ना रमज़ान उल मुबारक दी पढ़िया जाएंगी। साड़ी दुआ है कि अल्लाह ताला उन्होंने वालदैन जड़े बहुत हो चुके हैं उन्होंने वास्ते अगर आसानियां पैदा करे, अल्लाह ताला छोटी मोटी कुताइया जड़िया ने वो अल्लाह रमज़ान उल मुबारक दे फैल उन्होंने सारिया जड़िया ने ना उन्होंने कुताइया वो माफ कर। बाकी लोग जिन्होंने अपने वालदैन के साले सवाब वास्ते शामिल किया, लोग ऐसे ने जिन्होंने वालदैन के भैन भाइयों के या अपने वास्ते साले सवाल वास्ते मतलब काफ़ी पैसे सू भेजे ने जिन्हों का असी वक्तन फुक्तन वीडियो बना के तो उन्हें तक भी भेजते रहने गया काम साढ़ा मुकम्मल हो गया, और असी इंशाल्लाह बहुत जल्द सारा प्रोग्राम जो सा मुकम्मल हो जाता है तो वह एस्टीमेट कि सा खर्चा है कि होया कि भेजे वो इंशाल्लाह असी मतलब क्लियर करा इंशाल्लाह। अच्छा, आज थोड़ा की फिर प्रोग्राम है सारा सफाई दे मतलब? अच्छा, प्रोग्राम है जी सारी सफाई करके जी जी, ते इदे विच सफा थले पा के फोम पा के उत्ते पुरानियां सफाइयां नूं उन्हां नूं अरेंज करके जी उहदे उत्ते खुदा दे फज़ल करम कोशिश है वे कि अज इशा नूं या कल असीं जिहड़ी इशा दी नमाज़ है ना वो 2 नफल इंशाल्लाह कुछ करां दे पढ़े जाण उन्हां सफां दे ਅਤੇ ਉਹ ਪੜ੍ਹ ਕੇ ਅਤੇ ਅਸੀਂ ਉਹ ਪਾ ਕੇ ਅਤੇ ਨਮਾਜ਼ ਜਿਹੜੀ ਹੈ ਨਾ ਉਹ ਸ਼ੁਰੂ ਕਰਾਂਗੇ। ਅਤੇ ਅੱਲਾਹ ਦੇ ਫਜ਼ਲ ਕਰਾਂ ਮੇਰਾ ਜ਼ਾਤੀ ਇਰਾਦਾ ਹੈ ਉਹ ਇਹ ਕਿ ਸੁਬਹਾ ਸਾਡੀ ਗੈਦਰਿੰਗ ਕਾਫ਼ੀ ਹੁੰਦੀ ਹੈ ਉਹਦੇ 'ਚ ਜਿਹਨਾਂ ਲੋਕਾਂ ਨੇ ਥੋੜ੍ਹੇ ਤੋਂ ਜ਼ਿਆਦਾ ਤੱਕ ਵੀ ਹਿੱਸਾ ਪਾਇਆ ਨਾ ਉਹਨਾਂ ਸਾਰਿਆਂ ਦੇ ਵਾਲਦੈਨ ਅਤੇ ਉਹਨਾਂ ਵਾਸਤੇ ਇਸਾਲੇ ਸਵਾਹ ਵਾਸਤੇ ਸਵੇਰੇ ਅਸੀਂ ਇਨਸ਼ਾਅੱਲਾ ਮਤਲਬ ਫਜ਼ਰ ਦੀ ਨਮਾਜ਼ ਵਿੱਚ ਖਾਸ ਦੁਆ ਜਾਈਏ ਨਾ ਉਹ ਕੱਲ੍ਹ ਉਹ ਕੀਤੀ ਜਾਏ। ਮਾਸ਼ਾਅੱਲਾ ਮਾਸ਼ਾਅੱਲਾ, ਠੀਕ ਹੈ, ਇਹ ਸਾਡਾ ਫਿਲਹਾਲ ਪ੍ਰੋਗਰਾਮ ਹੈ। ਔਰ ਅੱਗੋਂ ਵਾਸਤੇ ਵੀ ਅਸੀਂ ਮੈਂ ਇੱਕ ਮੇਰੀ ਰਿਕੁਐਸਟ ਹੈ ਛੋਟੀ ਜਿਹੀ ਕਿ ਜਿਹੜੇ ਦੋਸਤ ਜਾਂ ਅਜ਼ੀਜ਼ ਮੇਰੇ ਇਹ ਵੀਡੀਓ ਵੇਖਣ ਸਾਡੀ ਜਾਂ ਸੁਣਨ ਉਹਨਾਂ ਵਾਸਤੇ ਗੁਜ਼ਾਰਿਸ਼ ਹੈ ਕਿ ਮਸਜਿਦ ਬੰਦ ਤਾਂ ਗਈ ਹੈ ਲੇਕਿਨ ਇਹਨੂੰ ਅੱਗੇ ਚਲਾਉਣ ਵਾਸਤੇ ਵੀ ਕੁਛ ਪੈਸਿਆਂ ਦੀ ਜ਼ਰੂਰਤ ਹੁੰਦੀ ਹੈ, ਇਹਦੀ ਮੇਨਟੇਨੈਂਸ ਵਾਸਤੇ ਕੋਈ ਚੀਜ਼ ਖਰਾਬ ਹੋ ਜਾਂਦੀ ਹੈ ਉਹ ਨਵੀਂ ਲਿਆਉਣ ਵਾਸਤੇ, ਜਿਵੇਂ ਸਾਡੀ ਮਤਲਬ ਕਲੀਨ ਸਾਫ਼ ਕਰੀ ਵਾਈਕ ਮਸ਼ੀਨ ਜਿਹੜੀ ਉਹ ਖਰਾਬ ਹੋ ਗਈ ਹੈ ਉਹ ਸਾਨੂੰ ਉਹਦੀ ਜ਼ਰੂਰਤ ਨਵੀਂ ਦੀ ਪੁਰਾਣੀ ਮਿਲ ਨਹੀਂ ਰਹੀ ਉਹਦੀ ਰਿਪੇਅਰ ਨਹੀਂ ਹੋ ਰਹੀ ਠੀਕ ਹੋ ਗਿਆ, ਉਹਦੇ ਵਾਸਤੇ ਵੀ ਸਾਨੂੰ ਕੁਛ ਪੈਸੇ ਲੈਣਾ ਚਾਹੀਦੇ ਨੇ ਉਹ ਮੇਰੀ ਰਿਕੁਐਸਟ ਹੈ ਕਿ ਜਿਹੜੇ ਸਦਕਾ ਜਾਰੀਆ ਹਿੱਸਾ ਲੈਣਾ ਚਾਹੁੰਦੇ ਕਿਸੇ ਦੇ ਪਾਬੰਦੀ ਨਹੀਂ ਥੋੜ੍ਹੇ ਬਹੁਤੇ ਜੋ ਵੀ ਜਿੰਨੀ ਕਿਸੇ ਨੂੰ ਤੁਸੀਂ ਹੈ ਉਹ ਕੁਛ ਨਾ ਕੁਛ ਜਿਹੜਾ ਨਾ ਉਹ ਸਿੰਘ ਸਾਹਿਬ ਦੇ ਜਾਂ ਡਾਕਟਰ ਸਾਹਿਬ ਦੇ ਕੋਲ ਜਿਹੜੇ ਨੇ ਨਾ ਉਹ ਕੋਸ਼ਿਸ਼ ਕਰਿਓ ਕਿ ਪਹੁੰਚ ਜਾਣ ਤਾਂ ਕਿ ਅੱਗੋਂ ਇਹਨੂੰ ਚਲਾਇਆ ਵੀ ਜਾ ਸਕੇ ਬੰਦ ਇਨਸ਼ਾਅੱਲਾ ਕਹੀਏ
बहुत मुकम्मल हो गई तकरीबन किसी दिन असी मुकम्मल बना के ना फिर एक वीडियो जी है ना तकरीबन थोड़े घंटे घंटे के लगभग जी है ना वो असी सारी चला ठीक हो गया मुख्तसर जहाँ तुम ये दस दौ कि कि दो तीन काम जोड़े ने पेंडिंग रह गए हैं तो उन्होंने वास्ते कि पेंडिंग ने इस वे वैक मशीन है जी एक साढ़ा सफेदी का काम है बहुत बड़ा प्रोजेक्ट है क्योंकि साड़ी कोशिश ये कि अंदर अं कम शुरू कराए जो पैसे साढ़े को उन्होंने जरा जिन्ना हिस्सा बहर के दरवाजे तो अंदर अंदर नवा बने या पुराना बने ठीक वो सारा वो जी वाइवा शुरू है ठीक हो गया। और साड़ी कोशिश है कि चार चफेरा जी पुरानी सफेदी है उन्होंने उतरवा के जी जी उन्होंने रेत मार मार के मट्टी मार के सोना करके जी जरा नवा बनया वो भी चार चफेरा मस्जिद जरा ना ठीक है उदा दी परस ਉਹਨੂੰ ਵਾਈਟ ਵਾਸ਼ ਕੀਤਾ ਜਾਏ ਵਾਈਟ ਵਾਸ਼ ਹੋ ਜਾਏ ਔਰ ਜਸਟ ਲਾਈਕ ਫਰੈਸ਼ ਦੁੱਲ ਠੀਕ ਹੋ ਗਿਆ ਯਾਨੀ ਬਸ ਜਿਹੜੀ ਉਹ ਸਾਡਾ ਖਿਆਲ ਇੱਕ ਤੁਹਾਡਾ ਮਨਾਰ ਦਾ ਤੇ ਰੋਜ਼ਾ ਮੁਬਾਰਕ ਦਾ ਵੀ ਸੀ ਪ੍ਰੋਗਰਾਮ ਹਾਂਜੀ ਉਹ ਜਿਹੜੇ ਸਾਡੇ ਨੇ ਉਹ ਇਸ ਤੋਂ ਸਨਾਈਦੀ ਤੋਂ ਹਟ ਕੇ ਨੇ ਜੀ ਜੀ ਉਹ ਇੱਥੇ ਵੀ ਜਿਹੜੀ ਪਹਿਲੀ ਪਾਲਕੀ ਲੱਗੀ ਹੈ ਸਾਡੀ ਮਸਜਿਦ ਦੇ ਉੱਤੇ ਪੁਰਾਣੀ ਲੱਗੀ ਹੈ ਜੀ ਜੀ ਉਹਨੂੰ ਵੀ ਅਸਾਂ ਡੈਕੋਰੇਟ ਕੀਤਾ ਹੈ ਲੇਕਿਨ ਉਹਦੀ ਵਾਈਟ ਵਾਸ਼ ਚਲੀ ਹੈ ਨਾ ਉਹਦੇ ਰੰਗ ਰੋਗਨ ਡਿਜ਼ਾਈਨਿੰਗ ਵਗੈਰਾ ਕਰਨ ਦੀ ਜ਼ਰੂਰਤ ਹੈ ਔਰ ਜਿਹੜਾ ਸਾਡਾ ਫਰੰਟ ਹੈ ਉਹ ਇਨਸ਼ਾਅੱਲਾ ਜਿਹੜੇ ਲਿਸਟ ਭੇਜਾਂਗੇ ਤੁਸੀਂ ਵੇਖੋ ਦੇ ਕੇ ਇੱਕ ਮੁਨਫਰਦ ਚੀਜ਼ ਹੈ ਸਾਡੀ ਮਸਜਿਦ ਦਾ ਫਰੰਟ ਜਿਹੜਾ ਉਹਦੇ ਉੱਤੇ ਅਸੀਂ ਚਾਹੁੰਦੇ ਹਾਂ ਕਿ ਇੱਕ ਮਨਾਰ ਔਰ ਉਸਦੇ ਨਾਲ ਲੱਗੇ ਜ਼ੋਰਦਾਰ ਉਸਾ ਔਰ ਖਾਨਾ ਕਾਬਾ ਜਾਂ ਉਹਨਾਂ ਦੇ ਦੋਵੇਂ ਮਾਡਲ ਜਾਂ ਇੱਕ ਮਾਡਲ ਵੱਡਾ ਜਾਂ ਜੋ ਵੀ ਬਣੇ ਉਹ ਸਾਡਾ ਖਿਆਲ ਹੈ ਬੜੀ ਖੂਬਸੂਰਤ ਤਰੀਕੇ ਨਾਲ ਬਣਵਾ ਕੇ ਨਾ ਅਤੇ ਫਰੰਟ ਦੇ ਉੱਤੇ ਲਾਈਏ ਜਿਹੜਾ ਬਾਰ ਗਰਲ ਸਕੂਲ ਦੀ ਸਾਈਡ 'ਤੇ ਜੀ ਬਹੁਤ ਉਹਦੇ ਵਾਸਤੇ ਵੀ ਸਾਨੂੰ ਮਤਲਬ ਕੁਛ ਅਮਾਊਂਟ ਜਿਹੜੀ ਹੈ ਨਾ ਕਿਉਂਕਿ ਉਹਦੇ 'ਤੇ ਕਾਫੀ ਮਤਲਬ ਬਿਗ ਬਹੁਤੀ ਖਰਚੇ ਦੀ ਧੁੱਪ ਹੈ ਕਿਉਂਕਿ ਜਿਹੜਾ ਬਣਾਉਣਾ ਬਹੁਤ ਖੂਬਸੂਰਤ ਬਣਾਉਣਾ ਹੈ ਅਤੇ ਉਹ ਉਹਦੇ ਵਾਸਤੇ ਵੀ ਰਿਕੁਐਸਟ ਹੈ ਕਿ ਜਿਹੜੇ ਸਾਥੀ ਸਾਪਾਨ ਜਾਣ ਉਹ ਬਾਹਰ ਹੋ ਗਈ ਜਾਂ ਕਮਾਟ ਸਾਹਿਬ ਨੂੰ ਉਹ ਜਿੰਨਾ ਵੀ ਸਰਕਾਰ ਜਾ ਰਹੀ ਹੈ ਸਾਡੇ ਸਰਕੇ ਨੇ ਇਹ ਉਹ ਸਰਕਾਰ ਨੇ ਜੁੜੀ ਸਾਹਿਬ ਨੂੰ ਸਭ ਦੇ ਰਹਾ ਇੱਕ ਦਰਖਤ ਲਗਾਈਏ ਜਾਂ ਇੱਕ ਨਲਕਾ ਲਾਈਏ ਉਹਦਾ ਇਹ ਵਕਤ ਹੁੰਦਾ ਹੈ ਕਿ ਉਹਦਾ ਐਂਡ ਹੋ ਜਾਂਦਾ ਲੇਕਿਨ ਇਹ ਮਸਜਿਦ ਜਿਹੜੀ ਜਿਹੜੇ ਸਾਥੀਆਂ ਬਣਾਤੀ ਉਹ ਜਿਹੜੇ ਮਨਾਰ ਬਣਨੇ ਨੇ ਪਾਲਕੀ ਉੱਥੇ ਬਣਨੀ ਹੈ ਜ਼ੋਰਦਾਰ ਰੋਜ਼ਾ ਖਾਨਾ ਕਾਬਾ ਜੋ ਵੀ ਯਾਨੀ ਜਿੰਨਾ ਵੀ ਬਣ ਗਿਆ ਇਹ ਯਾਨੀ ਦੇਖਿਆ ਜਦੋਂ ਮਿਲੀਆਂ ਹੀ ਤਾਂ ਸਨ ਅਤੇ ਲੋਕ ਨਮਾਜ਼ ਪੜ੍ਹਦੇ ਸਨ ਅਤੇ ਅੱਜ ਮਸਜਿਦ ਦੇ ਚਾਹੀਦਾ ਸਕੂਨ ਹੋ ਜਾਂਦਾ ਥਕਾਵਟ ਉੱਤਰ ਜਾਂਦੀ ਹੈ ਦਿਲ ਕਰਦਾ ਇਬਾਦਤ ਕਰਨ ਦੀ ਬੇਸ਼ੱਕ ਤੇ ਉਹ ਸਰਕਾਰ ਜਾ ਰਹੇ ਆ ਨਾ ਉਹ ਇਹ ਕਿਆਮਤ ਤੱਕ ਜਿਹੜਾ ਚੱਲ ਰਿਹਾ ਉਹ ਜਾ ਰਿਹਾ ਮੇਰੀ ਰਿਕੁਐਸਟ ਹੈ ਕਿ ਜੇ ਜ਼ਿਆਦਾ ਜ਼ਿਆਦਾ ਸਾਥੀ ਜਿਹੜੇ ਨੇ ਨਾ ਉਹ ਹਿੱਸਾ ਲੈਣ ਕਿਉਂਕਿ ਇਹਦੇ 'ਚ ਪੈਸੇ ਦੀ ਚਲੋ ਜ਼ਰੂਰਤ ਜਿਹੜੀ ਹੈ ਜਿਹੜੀ ਮੇਨ ਮੇਰੀ ਖਾਹਿਸ਼ ਹੈ ਨਾ ਉਹ ਇਹ ਕਿ ਲੋਕ ਇਹਦੇ 'ਚ ਹਿੱਸਾ ਪਾ ਕੇ ਤਾਂ ਆਪਣੀ ਆਖਬਤ ਸਵਾਰ ਲੈ ਆਪਣੇ ਵਾਲਦਿਆਂ ਵਾਸਤੇ ਆਪਣੇ ਪੈਣਾ ਭਾਈ ਬੇਸ਼ੱਕ ਚੱਪਾ ਵਾਸਤੇ ਯਾਨੀ ਇਹ ਇੱਕ ਮੇਰੀ ਖਾਹਿਸ਼ ਹੈ ਜੀ ਬਹੁਤ ਇਹ ਸਦਕਾ ਜਾਰੀਆ ਬਿਹਤਰੀਨ ਚੀਜ਼ ਹੈ ਦਰਖਤ ਲਾਇਆ ਸੁੱਕ ਜਾਂਦਾ ਹੈ ਸਦਕਾ ਜਾਰੀਆ ਵਾਸਤੇ ਲਾਇਆ ਹੋਵੇ ਖਤਮ ਹੋ ਜਾਂਦਾ ਹੈ ਇਹਨੇ ਖਤਮ ਨਹੀਂ ਹੋਣਾ ਇਹ ਤਾਂ ਕਿਆ ਜੀ ਠੀਕ ਹੋ ਗਿਆ ਬਹੁਤ ਸ਼ੁਕਰੀਆ ਬਹੁਤ ਸ਼ੁਕਰੀਆ ਅੱਛਾ ਜੀ ਇਹ ਤਾਂ ਆਪਨੇ ਦੇਖ ਲਿਆ ਸਰ ਜੀ ਆਪ ਇੰਟਰੋਡਕਸ਼ਨ ਦੇ ਰਹੇ ਥੇ ਕਿ ਆਜ ਕਿਆ ਕੰਮ ਕਰਨਾ ਹੈ ਔਰ ਨੈਕਸਟ ਕਿਆ ਪਲਾਨਿੰਗ ਹੈ ਤਾਂ ਮਾਸ਼ਾ ਅੱਲਾ ਮਸਜਿਦ ਬਹੁਤ ਖੂਬਸੂਰਤ ਲੱਗ ਰਹੀ ਹੈ ਇਹ ਰਮਜ਼ਾਨ ਉਲ ਮੁਬਾਰਕ ਕੇ ਲਈ ਇਸਕੋ ਸਫਾਈਆਂ ਕੀ ਜਾ ਰਹੀ ਹੈ ਇਸਕੀ ਤੋ ਬੱਚੇ ਵੀ ਬੜੇ ਜ਼ੋਕ ਸ਼ੌਕ ਸੇ ਸਾਥ ਕਾਮ ਕਰ ਰਹੇ ਹੈ ਆਪ ਦੇਖ ਰਹੇ ਹੈ ਤੋ ਇਨਸ਼ਾਅੱਲਾ ਨੈਕਸਟ ਵੀਡੀਓ ਜਲਦੀ ਜੈਸੇ ਹੀ ਇਸ ਕਾਰਪੇਟ ਵਗੈਰਾ ਡਾਲ ਦਿਏ ਜਾਤੇ ਹੈ ਤੋ ਵੋ ਵੀ ਅਪਲੋਡ ਕਰ ਦੀ ਜਾਏਗੀ अच्छा सर जी ये क्या कारपेट डाल रहे हैं ये क्या कमरा कौन सा है सही साहब ਇਹ ਨਾ ਕਮਰਾ ਹੈ ਨਾ ਜੀ ਜੀ ਇਤਦਾਈ ਤੌਰ ਤੇ ਬਣਿਆ ਸੀ ਉਹਨਾਂ ਬੱਚਿਆਂ ਵਾਸਤੇ ਜਿਹੜੇ ਕਿ ਕੁਰਾਨ ਪਾਕ ਹਿਫਜ਼ ਕਰਦੇ ਠੀਕ ਹੋ ਗਿਆ ਤੇ ਉਹ ਇੱਕ ਨਾਰਮਲ ਜਿਹਾ ਸੀ ਨਾ ਇਹਦੇ ਚ ਕੋਈ ਰੰਗ ਰੋਗਨ ਹੋਇਆ ਸੀ ਨਾ ਹੋਰ ਚੀਜ਼ ਸੀ ਇਹ ਅੱਲਾ ਦੇ ਫਜ਼ਲ ਕਰਮ ਨਾਲ ਤੁਸੀਂ ਸਾਰਿਆਂ ਰਲ ਕੇ ਤੇ ਇਹਦੇ ਵਿੱਚ ਮਤਲਬ ਟਾਇਲ ਵੀ ਸਾਰੀ ਲੱਗ ਗਈ ਹੈ ਥੱਲੇ ਵੀ ਦੀਵਾਰਾਂ ਤੇ ਵੀ ਠੀਕ ਹੋ ਗਿਆ ਜਰਾ ਨਾਲ ਵਿਖਾ ਦਿਓ ਸਾਰੇ ਸਾਥੀਆਂ ਨੂੰ ਠੀਕ ਹੋ ਗਿਆ ਮਾਸ਼ਾਅੱਲਾ ਬਹੁਤ ਪਿਆਰਾ ਹੋ ਗਿਆ ਸਾਰੇ ਥੱਲੇ ਸਾਰੇ ਇੱਕ ਛੋਟਾ ਜਿਹਾ ਜੀ ਨਮਾਜ਼ ਵਾਸਤੇ ਵੀ ਇਹ ਬਣਾ ਛੜਿਆ ਹੈ ਕਿ ਅਗਰ ਬੱਚਿਆਂ ਦਾ ਦਿਲ ਕਰੇ ਇੱਥੇ ਨਮਾਜ਼ ਪੜ੍ਹਨ ਦੇ ਲਈ ਚਲੇ ਜੀ ਜੀ ਇੱਥੇ ਵੀ ਸਫਾ ਥੱਲੇ ਪਾ ਦਿੱਤੀਆਂ ਨੇ ਉਸ ਮੁਤਾਬਕ ਡਾਕਟਰ ਸਾਹਿਬ ਨੇ ਬੜੀ ਮਿਹਨਤ ਕਰਕੇ ਕੱਟ ਕੇ ਬੜੇ ਸੋਹਣੇ ਸਾਈਜ਼ ਬਣਾ ਕੇ ਜੀ ਤੇ ਡਾਕਟਰ ਸਾਹਿਬ ਨੇ ਮਤਲਬ ਇਹ ਇਹਨੂੰ ਡੈਕੋਰੇਟ ਕਰ ਦਿੱਤਾ ਜੀ ਜੀ ਤੇ ਕੋਸ਼ਿਸ਼ ਇਹ ਸੀ ਕਿ ਬੱਚੇ ਇੱਥੇ ਪੜ੍ਹਨ ਜਿਹੜੇ ਨਾ ਵੀ ਉੱਧਰ ਜਾਣਾ ਹੋਵੇ ਤੇ ਇੱਥੇ ਆਪਣੀ ਜਮਾਤ ਦੇ ਇੱਥੇ ਨਮਾਜ਼ ਤੋਂ ਅੱਗੇ ਪਿੱਛਾ ਹੋ ਜਾਏ ਤੇ ਕਰ ਠੀਕ ਹੋ ਗਿਆ ਜਾਂ ਕੋਈ ਇੱਕੋ ਦਿੱਕਾ ਇੱਕਾ ਦੁਕਾਨ ਤੋਂ ਨਮਾਜ਼ੀ ਆਉਂਦੇ ਨੇ ਠੀਕ ਤੋਂ ਬਜਾਏ ਅਗਰ ਮਸਜਿਦ ਉਦੋਂ ਬੰਦ ਵੀ ਕਿਸੇ ਵਜ੍ਹਾ ਤੋਂ ਇੱਥੇ ਨਮਾਜ਼ ਪੜ੍ਹ ਸਕਦੇ ਠੀਕ ਹੋ ਗਿਆ ਮਾਸ਼ਾਅੱਲਾ ਬੜਾ ਪਿਆਰਾ ਕਲਾਸਰੂਮ ਬਣ ਗਿਆ ਮਾਸ਼ਾਅੱਲਾ ਸਾਰੀ ਦੀ ਸਾਰੀ ਟਾਇਲ ਲਗਾ ਦਿੱਤੀ ਗਈ ਹੈ ਇਹ ਦੇਖੀਏ ਬਾਰਡਰ ਹੈ ਇਹ ਕਿਤਨਾ ਪਿਆਰਾ ਲੱਗ ਰਿਹਾ ਹੈ ਮਾਸ਼ਾਅੱਲਾ ਇਹ ਇੱਕ ਮਿੰਨੀ ਮਸਜਿਦ ਵੀ ਬਣ ਗਈ ਹੈ ਸਾਥ ਮਸਜਿਦ ਕੇ ਸਾਥ ਅਟੈਚ ਤੋ ਇਹ ਥੀ ਆਜ ਕੀ ਅਪਡੇਟ ਇਨਸ਼ਾਅੱਲਾ ਨੈਕਸਟ ਵੀਡੀਓ ਜੈਸੇ ਹੀ ਕਾਰਪੇਟ ਡਾਲਤੇ ਹੈ ਤੋ ਵੋ ਵੀ ਅਪਲੋਡ ਕਰ ਦੇਂਗੇ ਅੱਲਾ ਹਾਫਿਜ਼